वाहिगुरु जी का खालसा वाहिगुरु जी की फतेह। स्टेपिंग स्टोन पंजाबी लीडर पांच विच तुहानू सारयां नू निघी जी आया। मैं अरशिंदरपाल कौर अज तुहाडे लई पाठ नंबर 14 लैके हाजिर हाँ। चलो नवा पाठ सीखते हाँ। साडा अज दा पाठ है कविता। कविता का नाम है कदे कदे कविता। कदे कदे मीनिंग समटाइम्स, राइट। ये एक एडवर्ब है, कदे कदे मीनिंग समटाइम्स। सब तो पहला असी हमेशा वोकैबलरी वर्ड सीखते हैं, औखे शब्दों के अर्थ सीखते हैं, ता जो सानू पाठ सीखना सौखा हो जाए। ठीक है जी। सो सब तो पहला शब्द गर्म हवा का गुब्बारा। तुसी उड़दा देखा होएगा हॉट एयर बलून। सोचा लैंड हुलारा थॉट फ्लाई। चलकारा ग्लिमर दमके शाइन्स। अद्धा हाफ कदे समटाइम्स। कदे कदे नीला आसमान। कदे हुंदा ओ काला आसमान। तुहानू पता बच्चो आसमान हुंदा स्काई, राइट। सो कदे कदे नीला आसमान, तुसी जदों उपर देखते हो कदे आसमान नीला हुंदा ते कदे वो काला हो जाता है जदों रात होने लगती है, ठीक है, जां जदों बहुत ज़्यादा काले बदल हुंदे बारिश होने वाली हुंदी है। कदे कदे नीला आसमान कदे हुंदा ओ काला। कदे आसमान विच जुगनू दमके ते कदे चमकदा तारा। कदे आसमान विच पंछी उड़दे कदे जहाज बहुत भारा। कदे आसमान विच सूरज दमके कदे चन अद्धा कदे सारा। कदे आसमान विच उड़न पतंगा कदे गर्म हवा दा गुब्बारा। कदे आसमान विच सतरंगियां पिंगा कदे बिजली दा लिशक चलकारा। कदे कदे नीले आसमान च सोचा लैन हुलारा। बड़ी प्यारी जी कविता है। किन्ने सारे शब्द हैं जिहड़े कि शायद तुहानू पता होण, पर मैं कुछ होर औखे शब्द जिहड़े आ उन्होंने मैं तुहाडे नाल तुहानू दसांगी। आसमान असी गल कीती सी, कदे कदे नीला आसमान कदे हुंदा ओ काला। कदे आसमान विच जुगनू दमके, जुगनू की हुंदे आ फायर फ्लाइज, छोटियां छोटियां जिहड़ियां रात नूं जुगनू उड़दे हुंदे आ, कदे उह जगदे हुंदे कदे बुझदे हुंदे आ। ते कदे चमकदा तारा, तारा यू ऑल नो स्टार्स, है ना। कदे आसमान विच पंछी उड़दे, पंछी बर्ड्स, है ना। सो पंछी उड़दे तुसी आसमान विच देखे होने आ। कदे जहाज बहुत पारा, ते तुसी बहुत सारे बहुत जाणिआं ने जहाज विच सफ़र भी किया होएगा, ट्रैवल किया होएगा, ते जहाज किस तरह आसमान विच उड़दा, इन्ना वड्डा जहाज। कदे आसमान विच सूरज दमके कदे चन अद्धा कदे सारा। दिने तुसी देखदे सूरज चमकदा है ते रात वेले चन, राइट, चन घटदा वधदा रहिंदा, जिस तरह कदे हाफ हुंदा है, है ना, कदे पूरा हो जांदा है पूर्णमाशी वेले। कदे आसमान विच उड़न पतंगा, ते कदे कदे पतंग तुसी उड़ाए भी होणगे आसमान दे विच, तुहाडी पतंग उच्ची भी जांदी होएगी काफ़ी। सो कदे गर्म हवा दा गुब्बारा। कदे आसमान विच सतरंगियां पिंगा, सतरंगी पिंग की हुंदी है, सतरंगी पिंग तुसी देखी होनी है, राइट। सो सतरंगी पिंग हुंदी है जिहड़ी आसमान दे विच सतरंगा दी बनी हुंदी है, ठीक है। सो सत रंग उहदे विच झलकदे आ। कदे आसमान विच उड़न पतंगा कदे गर्म हवा दा गुब्बारा। कदे आसमान विच सतरंगियां पिंगा कदे बिजली दा लिशक चलकारा। सतरंगी पिंग रेनबो, सतरंगा वाली, तुसी आसमान दे विच बहुत वारी देखी होगी रेनबो, सोहनी बड़ी लगती हुंदी है। सो कदे बिजली दा चलकारा जदों लाइटनिंग हुंदी है, जिस तरह इत्थे इस पिक्चर दे दिखाया है, राइट। कदे कदे नीले आसमान च सोचा लैन हुलारा। कदे कदे तुसी नीले आसमान विच
ਦੇਖਦੇ ਹੋ, ਇੱਧਰ ਰੇਨਬੋ ਦੇਖਦੇ ਪਏ ਹੋ, ਇੱਥੇ ਲਾਈਟਨਿੰਗ, ਅਤੇ ਕਦੇ ਨੀਲੇ ਅਸਮਾਨ ਵਿੱਚ ਦੇਖਦੇ, ਤੁਸੀਂ ਆਪਣੇ ਖਿਆਲਾਂ ਵਿੱਚ ਕੁਛ ਨਾ ਕੁਛ ਪਿਕਚਰ ਬਣ ਜਾਂਦੀ ਹੈ ਤੁਹਾਡੇ, ਤੋਂ ਤੁਸੀਂ ਸੋਚਣ ਲੱਗ ਜਾਂਦੇ ਹੋ, ਤੁਹਾਡੇ ਮਨ ਵਿੱਚ ਕਈ ਖਿਆਲ ਆਉਂਦੇ ਆ, ਹੈ ਨਾ। ਸੋ ਕਦੇ ਕਦੇ ਨੀਲੇ ਅਸਮਾਨ 'ਚ ਸੋਚਾਂ ਲੈਣ ਹੁਲਾਰਾ, ਅਤੇ ਤੁਸੀਂ ਫਿਰ ਕੁਛ ਸੋਚਦੇ ਹੁੰਦੇ ਹੋ, ਰਾਈਟ। ਸੋ ਇਹ ਕਵਿਤਾ ਅਸੀਂ ਪੜ੍ਹੀ। ਇਸ ਕਵਿਤਾ ਦੇ ਵਿੱਚ ਜਿਹੜੇ ਪਾਰਟਸ ਆਫ ਸਪੀਚ ਆ ਉਹ ਐਡਵਰਬਸ ਆ, ਜਿਸ ਤਰ੍ਹਾਂ ਅਸੀਂ ਕਵਿਤਾ ਦਾ ਨਾਂ ਦੇਖਿਆ ਸੀ ਸਮਟਾਈਮਸ, ਹੈ ਨਾ। ਸੋ ਉਹਦੇ ਹੋਰ ਐਡਵਰਬਸ ਕਿਹੜੇ ਹੈਗੇ ਨੇ? ਆਲਵੇਸ, ਹਮੇਸ਼ਾ, ਆਫਟਨ, ਅਕਸਰ, ਓਕੇਸ਼ਨਲੀ, ਕਈ ਵਾਰੀ, ਰੇਅਰਲੀ, ਕਦੀ ਕਦਾਈ, ਜਦੋਂ ਕੋਈ ਗੱਲ ਕਦੀ ਕਦਾਈ ਹੁੰਦੀ, ਹੈ ਨਾ। ਸੋ ਨੈਵਰ, ਕਦੀ ਵੀ ਨਹੀਂ। ਸੋ ਤੁਸੀਂ ਇਹਦੇ ਵਿੱਚੋਂ ਜਿਹੜੇ ਦੇਖੋਗੇ ਕਿ ਵੀ ਡੂ ਮੈਨੀ ਥਿੰਗਸ ਇਨ ਅ ਡੇ, ਸਮਟਾਈਮਸ ਵੀ ਡੂ ਆਲ ਦਾ ਟਾਈਮ ਲਾਈਕ ਬਰੀਦਿੰਗ, ਹੈ ਨਾ। ਸਮ ਥਿੰਗਸ ਜਿਹੜੀਆਂ ਅਸੀਂ ਕਰਦੇ ਹਾਂ, ਸਾਹ ਅਸੀਂ ਹਮੇਸ਼ਾ ਲੈਂਦੇ ਰਹਿੰਦੇ ਹਾਂ। ਸਮਥਿੰਗ ਵੀ ਡੂ ਐਵਰੀ ਡੇ, ਸਲੀਪਿੰਗ ਐਂਡ ਸ਼ਾਵਰ ਐਂਡ ਡੂਇੰਗ ਅਦਰ ਸਟਾਫ, ਰਾਈਟ। ਸਮਥਿੰਗ ਵੀ ਡੂ ਆਫਟਨ, ਵੀ ਪਲੇ ਗੇਮਸ। ਸਮਥਿੰਗ ਵੀ ਡੂ ਓਕੇਸ਼ਨਲੀ ਲਾਈਕ ਵਿਜ਼ਿਟਿੰਗ ਸਮ ਪਲੇਸ, ਰਾਈਟ, ਸਮ ਫਾਰ ਅਵੇ ਰਿਲੇਟਿਵਸ। ਐਂਡ ਸਮਟਾਈਮ ਵੀ ਨੈਵਰ ਡੂ, ਟੀਜ਼ ਅ ਕ੍ਰੋਕੋਡਾਈਲ ਔਰ ਪਲੇ ਵਿਦ ਅ ਚੀਤਾ। ਸੋ ਆਈ ਡੋਂਟ ਥਿੰਕ ਲਾਈਕ ਟੂ ਡੂ ਦੈਟ, ਰਾਈਟ, ਇਟਸ ਡੇਂਜਰਸ। ਸੋ ਲੈਟਸ ਗੋ ਟੂ ਦ ਨੈਕਸਟ ਪੇਜ, ਲੈਟਸ ਸੀ। ਤੁਹਾਡਾ ਵੀਰਵਾਰ ਕਰਦਾ ਕੰਮ, ਆਲਵੇਸ, ਹਮੇਸ਼ਾ, ਆਫਟਨ, ਅਕਸਰ, ਓਕੇਸ਼ਨਲੀ, ਕਈ ਵਾਰੀ, ਰੇਅਰਲੀ, ਕਦੀ ਕਦਾਈ, ਨੈਵਰ, ਕਦੇ ਵੀ ਨਹੀਂ। ਇਹ ਵਰਡ ਅਸੀਂ ਪਿੱਛੇ ਵੀ ਪੜ੍ਹੇ ਸੀ ਅਤੇ ਅਸੀਂ ਦੁਬਾਰਾ ਪੜ੍ਹੇ ਆ। ਤੁਹਾਡੇ ਕੋਲ ਮੀਨਿੰਗ ਹੈਗੇ ਆ ਇਹਨਾਂ ਦੇ, ਅਤੇ ਤੁਸੀਂ ਇਹਨਾਂ ਸ਼ਬਦਾਂ ਨੂੰ ਵਰਤ ਕੇ ਤੁਸੀਂ ਇੱਕ ਰਿਕਾਰਡਿੰਗ ਕਰਨੀ ਆ। ਸੋ ਇੱਥੇ ਲਿਖਿਆ ਹੋਇਆ ਤੁਹਾਡਾ ਕੀ ਕੰਮ ਹੈਗਾ, ਤੁਸੀਂ ਆਸਕ ਦੀਸ ਕੁਸ਼ਚਨਸ ਟੂ ਯੋਰ ਮਦਰ, ਫਾਦਰ ਔਰ ਗ੍ਰੈਂਡ ਪੇਰੈਂਟਸ, ਜਿਹਨੂੰ ਵੀ ਘਰ ਦੇ ਫੈਮਿਲੀ ਮੈਂਬਰ ਨੂੰ ਤੁਸੀਂ ਗੱਲ ਕਰ ਸਕਦੇ ਹੋ। ਟੈਲ ਦੈਮ ਦੈਟ ਦੇ ਕੈਨ ਓਨਲੀ ਯੂਜ਼ ਦਾ ਆਂਸਰਸ ਵਿਦ ਐਡਵਰਬਸ ਇਨ ਦਿਸ ਲੈਸਨ। ਸੋ ਇਹ ਆਂਸਰਸ ਜਿਹੜੇ ਹੈਗੇ ਇੱਧਰਲੇ ਪਾਸੇ ਵਰਡਸ ਦਿੱਤੇ ਹੋਏ ਆ, ਜਿਸ ਤਰ੍ਹਾਂ ਹਮੇਸ਼ਾ, ਅਕਸਰ, ਬਹੁਤ ਵਾਰੀ, ਕਈ ਵਾਰੀ, ਕਦੀ ਕਦਾਈ, ਕਦੀ ਵੀ ਨਹੀਂ। ਰਿਕਾਰਡ ਦੇਅਰ ਆਂਸਰਸ, ਯੂ ਮੇ ਆਲਸੋ ਐਡ ਯੂਰ ਓਨ ਕੁਸ਼ਚਨਸ। ਤੁਹਾਡੇ ਕੋਲ ਇੱਥੇ 10 ਕੁਸ਼ਚਨ ਦਿੱਤੇ ਹੋਏ ਆ, ਮੈਂ ਤੁਹਾਡੇ ਲਈ ਇੱਕ ਵਾਰੀ ਪੜ੍ਹ ਦਿਆਂਗੀ, ਅਤੇ ਬਾਕੀ ਤੁਸੀਂ ਹੋਰ ਵੀ ਇੱਥੇ ਖਾਲੀ ਥਾਂ ਹੈਗੀ ਤੁਹਾਡੇ ਕੋਲ, ਤੁਸੀਂ ਹੋਰ ਆਪਣੇ ਕੁਸ਼ਚਨ ਲਿਖ ਸਕਦੇ ਹੋ, ਅਤੇ ਫਿਰ ਤੁਸੀਂ ਉਹਨਾਂ ਦੇ ਆਂਸਰਸ ਇੱਥੇ ਜਿਹੜੇ ਇਹਨਾਂ ਦੇ ਵਿੱਚ, ਇਹਨਾਂ ਵਰਡਸ ਦੇ ਵਿੱਚੋਂ ਉਹਨਾਂ ਨੇ ਕਰਨੇ ਆ, ਇੱਥੇ ਤੁਸੀਂ ਰਿਕਾਰਡ ਕਰ ਸਕਦੇ ਹੋ। ਭਾਵੇਂ ਤੁਸੀਂ ਵੀਡੀਓ ਰਿਕਾਰਡਿੰਗ ਕਰ ਲਓ, ਭਾਵੇਂ ਆਡੀਓ ਰਿਕਾਰਡਿੰਗ ਕਰ ਲਓ, ਜਾਂ ਉਹਨਾਂ ਨੂੰ ਪੁੱਛ ਕੇ ਇੱਥੇ ਲਿਖ ਲਓ, ਹੈ ਨਾ। ਅਪ ਟੂ ਯੂ। ਕੀ ਤੁਸੀਂ ਕਦੀ ਗੋਲ ਗੱਪੇ ਖਾਧੇ ਹਨ? ਗੋਲ ਗੱਪੇ ਤੁਹਾਨੂੰ ਪਤਾ, ਪਾਣੀ ਪੂਰੀ ਵੀ ਕਹਿ ਦਿੰਦੇ ਅਤੇ ਗੋਲ ਗੱਪੇ ਵੀ, ਹੈ ਨਾ। ਸੋ ਕੀ ਤੁਸੀਂ ਕਦੀ ਰੇਡੀਓ ਸੁਣਿਆ ਹੈ? ਕੀ ਤੁਸੀਂ ਕਦੀ ਟੀਚਰ ਕੋਲੋਂ ਮਾਰ ਖਾਧੀ ਹੈ? ਕੀ ਤੁਸੀਂ ਕਦੀ ਵਿਸਾਖੀ ਦੇ ਮੇਲੇ 'ਤੇ ਗਏ ਹੋ? ਕੀ ਤੁਸੀਂ ਕਦੀ ਕੱਚਾ ਦੁੱਧ ਪੀਤਾ ਹੈ? ਕੱਚਾ ਦੁੱਧ ਬਹੁਤ ਬੱਚਿਆਂ ਨੂੰ ਪਤਾ ਨਹੀਂ, ਸ਼ਾਇਦ ਨਾ ਪਤਾ ਹੋਵੇ, ਕੱਚਾ ਦੁੱਧ ਹੁੰਦਾ ਜਦੋਂ ਤੁਸੀਂ ਬਿਨਾਂ ਬੋਇਲ ਕੀਤਿਆਂ ਦੁੱਧ ਪੀ ਲੈਂਦੇ ਹੋ, ਰੋ ਮਿਲਕ, ਜਿਹੜਾ ਬਿਲਕੁਲ ਤੁਸੀਂ ਮੱਝ ਜਾਂ ਗਾਂ ਤੋਂ ਤੁਸੀਂ ਮਿਲਕਿੰਗ ਕਰਕੇ ਮੱਝ ਜਾਂ ਗਾਂ ਚੋ ਕੇ ਲਿਆ ਹੁੰਦਾ ਦੁੱਧ, ਉਹ ਦੁੱਧ ਕੱਚਾ ਹੀ ਉਸ ਤਰ੍ਹਾਂ ਪੀ ਲਓ ਬਿਨਾਂ ਉਬਾਲੇ ਤੋਂ, ਬਿਨਾਂ ਉਬਾਲਣ ਤੋਂ, ਅਤੇ ਉਹ ਕੱਚਾ ਦੁੱਧ ਹੁੰਦਾ। ਕੀ ਤੁਸੀਂ ਕਦੀ ਗਾਂ ਮੱਝ ਚੋਈ ਹੈ? ਜਿਨ੍ਹਾਂ ਦੇ ਘਰ ਵਿੱਚ, ਜਿਸ ਤਰ੍ਹਾਂ ਅਸੀਂ ਜਦੋਂ ਛੋਟੇ ਸੀਗੇ ਸਾਡੇ ਘਰਾਂ 'ਚ ਪਸ਼ੂ ਰੱਖੇ ਹੁੰਦੇ ਸੀ ਦੁੱਧ ਵਾਸਤੇ, ਸੋ ਅਸੀਂ ਗਾਂ ਮੱਝ, ਤੁਹਾਡੇ ਹੋ ਸਕਦਾ ਤੁਹਾਡੇ ਗ੍ਰੈਂਡ ਪੇਰੈਂਟਸ ਨੇ ਜਾਂ ਪੇਰੈਂਟਸ ਨੇ ਗਾਂ ਜਾਂ ਮੱਝ ਨੂੰ ਚੋਇਆ ਹੋਵੇ, ਦੁੱਧ ਕੱਢਿਆ ਹੋਵੇ, ਅਤੇ ਉਹ ਤੁਹਾਨੂੰ ਦੱਸਣਗੇ। ਕੀ ਤੁਸੀਂ ਕਦੀ ਕਿਸੇ ਨੂੰ ਕੁੱਟਿਆ ਹੈ? ਕੀ ਤੁਸੀਂ ਕਦੀ ਸਾਈਕਲ ਚਲਾਇਆ ਹੈ? ਕੀ ਤੁਸੀਂ ਕਦੀ ਗਲਤੀ ਕਰਕੇ ਮਾਫ਼ੀ ਮੰਗੀ ਹੈ? ਕੀ ਤੁਸੀਂ ਕਦੀ ਗੰਨਾ ਚੁੱਪਿਆ ਹੈ? ਠੀਕ ਹੈ, ਸੋ ਇਹ ਤੁਸੀਂ ਕੁਸ਼ਚਨ ਪੁੱਛ ਸਕਦੇ ਹੋ, ਹੋਰ ਵੀ ਕੁਸ਼ਚਨ ਐਡ ਕਰ ਸਕਦੇ ਹੋ। ਅੱਜ ਇੰਨਾ ਹੀ ਬੱਚਿਓ, ਅਤੇ ਬੜਾ ਇੰਟਰਸਟਿੰਗ ਹੋਏਗਾ ਜਦੋਂ ਤੁਸੀਂ ਉਹਨਾਂ ਨੂੰ ਕੁਸ਼ਚਨ ਪੁੱਛੋਗੇ, ਤੁਸੀਂ ਹੱਸੋਗੇ ਵੀ ਅਤੇ ਤੁਸੀਂ ਹੈਰਾਨ ਵੀ ਹੋਵੋਗੇ, ਠੀਕ ਹੈ। ਸੋ ਚਲੋ ਅੱਜ ਇੰਨਾ ਹੀ, ਫਿਰ ਤੁਸੀਂ ਆਪਣਾ ਘਰ ਦਾ ਕੰਮ ਕਰਦੇ ਰਹਿਣਾ, ਨਾਲ ਨਾਲ ਤੁਸੀਂ, ਮੈਂ ਫਿਰ ਤੁਹਾਨੂੰ ਯਾਦ ਕਰਾ ਰਹੀ ਹਾਂ ਕਿ ਤੁਸੀਂ ਜਦੋਂ ਲੈਸਨ ਪੜ੍ਹਦੇ ਹੋ ਉਹਨੂੰ ਰਿਕਾਰਡ ਕਰਨਾ, ਨੰਬਰ ਤੁਸੀਂ ਕਿੰਨੇ ਮਿੰਟ ਦੇ ਵਿੱਚ, ਮਤਲਬ ਤੁਸੀਂ ਇਹ ਲੈਸਨ ਪੜ੍ਹਿਆ ਹੈ ਜਾਂ ਇੱਕ ਮਿੰਟ ਵਿੱਚ ਕਿੰਨੇ ਸ਼ਬਦ ਪੜ੍ਹੇ ਹਨ, ਇਸ ਤਰ੍ਹਾਂ ਕਰਕੇ ਰਿਕਾਰਡ ਕਰਨਾ ਅਤੇ ਆਪਣੀ ਰੀਡਿੰਗ ਫਲੂਐਂਸੀ ਜਿਹੜੀ ਉਹਨੂੰ ਚੈੱਕ ਕਰਦੇ ਜਾਣਾ ਕਿ ਤੁਸੀਂ ਅੱਗੇ ਨਾਲੋਂ ਬੈਟਰ ਕਰ ਰਹੇ ਹੋ ਪਰਫੋਰਮ, ਅਤੇ ਇਹ ਤੁਹਾਡੇ ਵਾਸਤੇ ਹੈ, ਠੀਕ ਹੈ। ਓਕੇ ਜੀ, ਵਾਹਿਗੁਰੂ ਜੀ ਕਾ ਖਾਲਸਾ,
वाहिगुरु जी की फतेह।